सत श्री अकाल जी, मैं कुलविंदर सिंह छलेड़ी ते तुसी देख रहे हो रोजाना लोकनाथ टीवी का विशेष प्रोग्राम लुकमा सच। अज दे प्रोग्राम दे विच जिन्हां खबरां दे उत्ते असीं चर्चा करन जा रहे हां, उह खबरां ने कि पंजाब दे विच NGT ने वड्डी कार्रवाई की है, जिस तों बाद पंजाब दी इंडस्ट्री जिहड़ी है, लगभग जिहड़ी इंडस्ट्री है, वह बंद होण जा रही है ते पंजाब जिहड़ा उजड़दी कगार दे उत्ते आ के खड़ गया। जी हाँ, बहुत वड्डी खबर है, इस दे उत्ते चर्चा करांगे। तो नाल ही जिहड़ा दूजे पासे बोनी अजनाला जिन्हां दे वल्लों अकाली दल नूं, श्रोमणी अकाली दल नूं वड्डा झटका दिता गया सी, ते हुण उह इक होर पार्टी दे विच शामिल होण दी उहनां दी चर्चावां चल रहियां ने। किहड़ी पार्टी दे विच बोनी अजनाला जा सकदे ने, उस दे उत्ते भी चर्चा करांगे। ते नाल ही जिहड़े आ CM भगवंत मान, उहनां दे वल्लों किसान मिलनी जिहड़ी है उह रखी गई है लुधियाणा दे विच, उस किसान मिलनी नूं लै के किस तरां दा उजाड़ा पंजाब दे खजाने दा कीता जा रिहा है, उस दे उत्ते भी चर्चा करांगे। सारे गल्लां बातां दे उत्ते चर्चा करन दे लई साडे नाल मौजूद ने प्रोफेसर हरविंदर सिंह भट्टी साहब। भट्टी साहब, बहुत बहुत स्वागत है जी। शुक्रिया कुलविंदर जी, सत श्री अकाल, श्रोतियां नूं भी प्यार भरी सत श्री अकाल जी। भट्टी साहब, पंजाब दे लई बहुत बड़ा झटका इस नूं समझ आ सकता है। NGT जिहड़ी नैशनल ग्रीन ट्रिब्यूनल है, उस दे वल्लों लगभग जिहड़ी आ 85 जिहड़ी आ उह इंडस्ट्रीज़ ने जिन्हां नूं बंद करन दे हुक्म दे दित्ते गए ने, ते नाल ही 4452 दे करीब जिहड़े अजिहे जुंटा ने जिन्हां नूं नोटिस कढे गए ने कि भाई तुहानूं बंद क्यों ना करिए, ते नाल ही होर भी जिहड़ी आ कारवाई होई है। सारी खबर नूं किवें देखदे हो जी? बड़ी दुख की गल है कुलविंदर जी। देखो, NGT ने सडनली यह किया है, पर यह बैकग्राउंड जिसे असं चाहिए यह है कि पंजाब पहली गल तो इंडस्ट्रियल स्टेट नहीं है जी। इतने जी माड़ी मोटी इंडस्ट्री डिवेलप हुई, जिमें पहला हाउजरी सी, जो स्टील प्लांट से अपने चंडीगढ़ के, खंड मिला ने, कह लो जिस तरह जीरा फैक्टरी से, दारू वाली फैक्ट्रिया ने, मतलब मेजर इंडस्ट्री साढ़े उस तरह की नहीं है। साइकिल से लुधियाणा तो गोविंदगढ़ साढ़े उस तरह के नाल इंडस्ट्री वाले से, जेडे पुराने उस तरीके जिस तरह अमृतसर है, जलंधर स्पोर्ट्स के, मतलब साढ़े घरेलू उद्योग थोड़े जे विकसित होकर इंडस्ट्री डिवेलप हुई सी, बहुत ज़्यादा उस तरीके के नाल असी वे इंडस्ट्री जिमें महाराष्ट्र वगैरह उदा असी नहीं सी। होया यह कि साड़ियाँ सक्सैसिव जिन्हिया भी गौरमेंटा आई ग्रीन रेवोल्यूशन तो बाद भी उन्होंने की किया कि इंडस्ट्रियल पॉलिसी तो कोई चजदी है नहीं सी, जिहड़े यूनिट ज़्यादा लाए ये असी बेदरेगी नाल ग्रीन रेवोल्यूशन दे खेती च भी ते इंडस्ट्री दे जिहड़े सी उहदे च भी असी बहुत ज़्यादा एनवायरमेंट दे उपर, इकोलॉजी दे उपर हमले किए ने। मतलब डिफोरेस्टेशन हुई, बहुत सारी इंसेक्टीसाइड, पेस्टीसाइड, फर्टिलाइजर्स बहुत ज़्यादा यूज हुए जिहदे नाल बीमारियां फैल गईं। अच्छा, NGT दा जे हुण बणिया, पर NGT ने जिहड़ा फैसला किया कि 85 यूनिट तो इन्ने पोल्यूटिंग ने कि तुरंत बंद ही कर दिओ, जिहड़े 4452 ने उन्होंने नोटिस इशू करता है, दसदे हो ये ने कि 38,000 तो उपर साडे इंडस्ट्री सीगी जिहदे चों बंद होकर जिहड़ियां हुण फंक्शनिंग ने 26,000 यूनिट ने। पर पंजाब की दशा यह है पोल्यूशन के मामले च कि 28% यूनिट ने जिहड़े साडे पोल्यूटिंग ने, जदों कि हिमाचल के 3.3% ने जिहड़े पोल्यूटिंग ने, हरियाणे के 1 कुछ जोड़े है पोल्यूटिंग ने। मतलब तुम साढ़े इंडस्ट्री की जी पॉलिसी से ज इंडस्ट्री जी जिस किस्म की असी लाई, असी पोल्यूटिंग यूनिट ही लाए इतने, जो मुत्ते बाड़े का भी रौला पै रहा है, जी मतलब कपड़े डाई करने वाली इंडस्ट्री है वो, मतलब जिदे चो पोल्यूशन होना ही मैक्सीमम है। सानू हालांकि इदा लाना चाहिए सी, जो बंगलौर के हब बन रही थी ना IT की हब, उदों पंजाब च भी बहुत पॉसीबिलिटी सी उस टाइम, असं IT इंडस्ट्री डिवेलप कर सकते इतने, पर साढ़े उस टाइम ठगां ठोरां दे विच पै के आ पंजाबी यूनिवर्सिटी में याद है कि कोई महाराजा रणजीत सिंह ने संस्था बना के ठेके देते सी, असीं हाई कोर्ट तक केस लड़े सी जी, मतलब भी यह ठीक तरीके नाल काम किया जाए, पर नहीं किसी ने करिया। सो साडी जिहड़ी लीडरशिप है पंजाब दी, उहदे मतलब चाहे वह किसी सियासी पार्टी की है, चाहे साडे इंडस्ट्रियल लीडरशिप भी है, उहदा हाल बहुत माड़ा है इस मामले दे विच। मतलब असं ये समझते हाँ कि बस साढ़े घरों जो कूड़ा निकलिया, गुआढ़ी के घर मूहे गिर गया तो कोई गल नहीं है, एक चलिया गया इतों। अच्छा, फिर यह है कि साड़ी बहुत अडहॉकिज्म है, असी मतलब साढ़े इंडस्ट्रियलिस्टा तो इन्होंने फंड लए, पैसे ले आराम के नाल, चाहे वह ट्राइडेंट ग्रुप है जो फंडिंग कर देंगे इन्होंने, वो फिर जो मर्जी कर, बड़ी बड़ी ट्रैजिक अपने आप के सिचुएशन है पंजाब की, कि असी एग्रीकल्चर साड़ी डिप्रैसड है, एग्रीकल्चर की क्राइसिस है, किसान सड़कों पर ही रहते हैं, लगभग कि मोर्चा लगे
ਦੂਜੇ ਪਾਸੇ ਇੰਡਸਟਰੀਲਾਈਜ਼ ਅਸੀਂ ਹੋ ਨਹੀਂ ਸਕੇ, ਪਰ ਜੋ ਇੰਡਸਟਰੀ ਸਾਡੀ ਲੱਗੀ ਉਹ ਮਤਲਬ ਇਨਵਾਇਰਮੈਂਟ ਤੇ ਇਕੋ ਦੇ ਫਰੈਂਡਲੀ ਹੈ ਨਹੀਂ ਉਹ। ਸੋ ਉਹਦੇ 'ਚ ਪੰਜਾਬ ਤਾਂ ਬਿਲਕੁਲ ਉਜਾੜੇ ਦੇ ਕੰਢੇ ਦੇ ਉੱਪਰ ਆ ਹੀ ਗਿਆ ਇਸ ਹਿਸਾਬ ਦੇ ਨਾਲ, ਤੇ ਐਨਜੀਟੀ ਦਾ ਉਹਦੇ 'ਚ ਮੈਂ ਨਹੀਂ ਸਮਝਦਾ ਕੋਈ ਕਸੂਰ ਹੈ। ਜੀ ਐਨਜੀਟੀ ਨੇ ਮਤਲਬ ਉਹਨਾਂ ਨੇ ਜਿਹੜੇ ਆਇਡੈਂਟੀਫਾਈ ਕਰੇ ਨੋਟਸ ਦਿੱਤੇ ਉਹ ਕਹਿੰਦੇ ਹਟਦੇ ਹੀ ਨਹੀਂ ਹਨ, ਕੀ ਕਰੀਏ ਇਸ ਗੱਲ ਦਾ ਅਸੀਂ। ਅੰਕੜੇ ਪੱਟੀ ਸਾਹਿਬ ਬੜੇ ਹੈਰਾਨ ਕਰਨ ਵਾਲੇ ਨੇ। ਕਹਿੰਦੇ ਕਿ 25,000 ਇੰਡਸਟਰੀ ਆ ਪੰਜਾਬ ਦੇ ਵਿੱਚ, ਯੂਨਿਟ ਹੈਗੀ ਆ, ਤੇ 22,000 ਜਿਹੜੀ ਉਹਨਾਂ 'ਚੋਂ ਚੱਲਦੀ ਆ, ਤੇ ਜਿਨ੍ਹਾਂ ਦੇ ਵਿੱਚੋਂ 85 ਨੇ ਤਾਂ ਸਿੱਧਾ ਕਹਿਤਾ ਵੀ ਭਾਈ ਤੁਸੀਂ ਬੰਦ ਕਰ ਦਿਓ, ਵੀ ਇੰਨੇ ਕੁ ਖਰਾਬ ਨੇ ਉਹਨਾਂ ਦੇ ਨੋਰਮਸ ਜਿਹੜੇ ਨੇਗੇ, ਤੇ ਨਾਲ ਹੀ 1756 ਜਿਹੜੇ ਨੇਗੇ ਉਹ ਇੰਡਸਟਰੀਆਂ ਦੇ ਖਿਲਾਫ ਕਾਰਵਾਈ ਚੱਲ ਰਹੀ ਆ, ਤੇ 4400 ਤੋਂ ਵੱਧ, ਭਾਵ 4,500 ਦੇ ਕਰੀਬ ਇੰਡਸਟਰੀ ਨੂੰ ਨੋਟਿਸ ਜਾਰੀ ਹੋ ਗਿਆ। ਮੰਨੋ ਭੱਟੀ ਸਾਹਿਬ, ਜੇ 4400 ਦੇ ਨੇੜੇ ਤੇੜੇ ਭਾਵ, ਜਾਂ ਜੇ 1700 ਵੀ ਮੰਨ ਲਈਏ ਆਪਾਂ, ਜਿਨ੍ਹਾਂ ਦੇ ਖਿਲਾਫ ਕਾਰਵਾਈ ਚੱਲ ਰਹੀ ਆ 1756, ਜੇ ਉਹਨਾਂ ਦੇ ਖਿਲਾਫ ਕਾਰਵਾਈ ਹੋ ਜਾਂਦੀ ਆ 1756 ਦੇ ਵਿੱਚ, ਕਿੰਨੇ ਕੁ ਲੋਕ ਰੁਜ਼ਗਾਰ ਜਿਹੜੇ ਆ ਉਹ ਕਰਦੇ ਹੋਣਗੇ, ਕੰਮਕਾਰ ਕਰਦੇ ਹੋਣਗੇ, ਉਹਨਾਂ ਦੇ ਬੇਰੁਜ਼ਗਾਰ ਹੋ ਜਾਣਾ ਜੀ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਰੁਜ਼ਗਾਰ ਦਵਾਂਗੇ, ਉਹ ਹੱਥ ਤੇ ਹੱਥ ਧਰੀ ਬੈਠੀ ਹੈ, ਉਹ ਦਮਗਜੇ ਮਾਰੀ ਜਾਂਦੀ ਹੈ ਕਿ ਅਸੀਂ ਦੂਜੇ ਪਾਸੇ ਤੋਂ, ਕਦੇ ਚੇਨਈ ਤੋਂ ਲੈ ਕੇ ਆ ਰਹੇ ਹਾਂ, ਕਦੇ ਬਾਹਰਲੇ ਦੇਸ਼ਾਂ ਤੋਂ ਲੈ ਕੇ ਆ ਰਹੇ ਹਾਂ, ਪਰ ਜਿਹੜੀ ਇੱਥੇ ਦੀ ਇੰਡਸਟਰੀ ਆ ਉਹਦੇ ਨੋਰਮਸ ਜਿਹੜੇ ਨੇ ਉਹ ਪੂਰੇ ਨਹੀਂ ਹੋ ਰਹੇ। ਪਤਾ ਨਹੀਂ ਕਿਹੜੇ ਕਿਹੜੇ ਤਰੀਕਿਆਂ ਦੇ ਨਾਲ ਚੱਲ ਰਿਹਾ। ਕਈ ਇੰਡਸਟਰੀਆਂ ਤਾਂ ਇਹੋ ਜਿਹੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਵੀ ਇਹਨਾਂ ਦੇ ਕੋਲੇ ਤਾਂ ਕੋਈ ਕਿਸੇ ਤਰ੍ਹਾਂ ਦਾ ਵੀ, ਅਸੀਂ ਕੋਈ ਪਿੱਛੇ ਜੇ ਜਿਹੜੇ ਮਨਦੀਪ ਧਾਰ ਦੇ ਹੋ, ਜਿਹੜੇ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਵੀ ਉੱਥੇ ਜਿਹੜੇ ਮਨਦੀਪ ਧਾਰ ਦੇ ਰਾਣੇ ਗੁਰਜੀਤ ਦੀ ਫੈਕਟਰੀ ਦੇ ਸਾਹਮਣੇ ਜਿਹੜੇ ਉਹ ਕਰ ਰਹੇ ਸੀ, ਉਹ ਕਹਿੰਦੇ ਅਸੀਂ ਕਿਸੇ ਤਰ੍ਹਾਂ ਦਾ ਕੋਈ ਜਿਹਨਾਂ ਨੂੰ ਉਹ ਲਿਖ ਕੇ ਦਿੱਤਾ ਹੀ ਨਹੀਂ ਹੈਗਾ ਵੀ ਹਾਂ ਭਾਈ ਤੁਸੀਂ ਫੈਕਟਰੀ ਚਲਾ ਦਿਓ, ਉਹ ਇਦਾਂ ਹੀ ਚੱਲ ਰਹੀ ਹੈ। ਭਾਵ ਵੀ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਯੂਥ ਦਾ ਕੀ ਹਾਲ ਹੋਊਗਾ ਭੱਟੀ ਸਾਹਿਬ, ਕਿਹੋ ਜਿਹੇ ਅੰਕੜੇ ਨੇ? ਯੂਥ ਤਾਂ ਕੁਲਵਿੰਦਰ ਜੀ ਕੀ ਹੋਣਾ, ਜਿਹੜਾ ਮਾੜਾ ਮੋਟਾ ਸਮਰੱਥ ਹੈ ਉਹ ਤਾਂ ਯੂਥ ਪਹਿਲਾਂ ਹੀ ਬਾਹਰ ਚਲਿਆ ਗਿਆ, ਪਰ ਇੱਥੇ ਉਹਨਾਂ ਨੂੰ ਕੋਈ ਫਿਊਚਰ ਕੋਈ ਡ੍ਰੀਮ ਆਪਣੇ ਨਜ਼ਰ ਨਹੀਂ ਆ ਰਹੇ। ਜਿਹੜੇ ਰਹੇ ਖੋਹੇ ਨੇ ਉਹਨਾਂ ਨੇ ਕ੍ਰਾਈਮ ਦੀ ਜਿਹੜੀ ਇੰਡਸਟਰੀ ਹੈ ਉਹ ਜੁਆਇਨ ਕਰਾ ਲਈ ਹੈ, ਚਾਹੇ ਉਹ ਫਰੌਤੀਆਂ ਲੈਣੀਆਂ ਨੇ, ਚਾਹੇ ਉਹ ਗੈਂਗਿਜ਼ਮ ਹੈ, ਚਾਹੇ ਉਹ ਪੁਲਿਸ ਦੇ ਨਾਲ ਰਲ ਕੇ ਕਹਿ ਲਓ ਚਿੱਟੇ ਦਾ ਵਪਾਰ ਹੈ, ਮਤਲਬ ਉਹਦੇ 'ਚ ਸਾਡਾ ਯੂਥ ਲੱਗੇ ਹੋਏ ਨੇ, ਆਪਾਂ ਰੋਜ਼ ਤਾਂ ਦੇਖ ਰਹੇ ਹਾਂ, ਰੋਜ਼ ਇਨਕਾਊਂਟਰ ਹੋ ਰਹੇ ਨੇ, ਰੋਜ਼ ਫਰੌਤੀਆਂ ਮੰਗੀਆਂ ਜਾ ਰਹੀਆਂ ਨੇ, ਰੋਜ਼ ਫੜੇ ਜਾ ਰਹੇ ਨੇ ਉਹ। ਸੋ ਰੁਜ਼ਗਾਰ ਤਾਂ ਮਤਲਬ ਇਹ ਹੈ ਕਿ ਅਸੀਂ ਕਹਿ ਦਿੰਦੇ ਕਿ ਅਸੀਂ ਇੰਨੇ ਸਿਪਾਹੀ ਪੁਲਿਸ ਦੇ ਵਿੱਚ ਭਰਤੀ ਕਰਾਂਗੇ, ਮਤਲਬ ਇਹ ਕੀ ਬਣ ਕੀ ਰਿਹਾ ਤੁਸੀਂ ਦੇਖੋ। ਬਿਲਕੁਲ ਜਿਸ ਤਰ੍ਹਾਂ ਅਮਰੀਕਾ ਨੇ ਜਾਂ ਜਿਹੜੇ ਇੰਪੀਰੀਅਲਿਸਟ ਕੰਟਰੀ ਸੀ ਉਹਨੇ ਅਫਰੀਕਾ ਦਾ ਜੋ ਹੱਲ ਕਰਤਾ ਸੀ ਕਿ ਯੂਥ ਨੂੰ ਅਨਪੜ੍ਹ ਰੱਖੋ, ਹਥਿਆਰ ਦੇ ਦਿਓ, ਆਪੇ ਉਹ ਇੱਕ ਦੂਜੇ ਨੂੰ ਮਾਰਦੇ ਫਿਰੀ ਜਾਣਗੇ, ਹਿਊਮਨ ਰਿਸੋਰਸ ਨੂੰ ਇੰਨੇ ਡੀਗ੍ਰੇਡ ਕਰਦੇ ਹੋ ਕਿ ਉਹਨਾਂ ਦਾ ਜੀਵਨ ਪਸ਼ੂ ਦੇ ਪੱਧਰ ਤੇ ਚਲਿਆ ਜਾਵੇ। ਸਾਡੇ ਇਦਾਂ ਹੀ ਹੋਇਆ, ਗੌਰਮੈਂਟ ਸਕੂਲ ਹੈ ਜਿਹੜਾ, ਅਸੀਂ ਕਿੰਨੀ ਦੇਰ ਤਾਂ ਇਹ ਫੈਸਲਾ ਕਰੀ ਰੱਖਿਆ ਫੇਲ ਹੀ ਨਹੀਂ ਕਰਨਾ ਕਿਸੇ ਨੂੰ, ਉਹ ਪ੍ਰੈਕਟੀਕਲੀ ਅਨਪੜ੍ਹ ਨੇ, ਸਾਡੀ ਪੂਰੀ ਦੀ ਪੂਰੀ ਇੱਕ ਪੀੜ੍ਹੀ ਰਾਦਰ ਦੋ ਪੀੜ੍ਹੀਆਂ ਬਿਲਕੁਲ ਪ੍ਰੈਕਟੀਕਲੀ ਅਨਪੜ੍ਹ ਕਰਤੀਆਂ, ਜੀ ਉਹ ਵਿਚਾਰੇ ਰੱਟਾ ਰੁੱਟਾ ਲਾ ਕੇ ਆਈਲੈਟਸ ਕਲੀਅਰ ਕਰਕੇ ਬਾਹਰ ਜਾਂਦੇ ਨੇ, ਉਸ ਤਰ੍ਹਾਂ ਦੀਆਂ ਉਹ ਜਿਹੜੀਆਂ ਜੋਬਸ ਉੱਥੇ ਮਿਲਦੀਆਂ ਨੇ ਉਹ ਕਰ ਲੈਂਦੇ ਨੇ ਘੱਟੋ ਘੱਟ, ਫਿਰ ਵੀ ਕੋਈ ਸਿਕਿਉਰਿਟੀ ਤਾਂ ਹੈ ਨਾ ਉਹਨਾਂ ਨੂੰ ਕਿਸੇ ਕਿਸਮ ਦੀ। ਇੱਥੇ ਤਾਂ ਇਹ ਨਹੀਂ ਪਤਾ ਲੱਗ ਰਿਹਾ ਵੀ ਬੰਦਾ ਅੱਜ ਗਿਆ ਘਰੋਂ ਤੇ ਉਹਨੇ ਵਾਪਸ ਆਉਣਾ ਕਿ ਨਹੀਂ ਆਉਣਾ, ਹਾਲਤ ਤਾਂ ਇਹ ਹੋਈ ਹੋਈ ਹੈ, ਪਰ ਜੀ ਮਾਪਿਆਂ ਨੂੰ ਫਿਕਰ ਇਹ ਹੈ ਵੀ ਬੱਚਾ ਸਾਡਾ ਸਕੂਲ ਗਿਆ ਜਾਂ ਕਾਲਜ ਗਿਆ, ਪਤਾ ਨਹੀਂ ਉਹਨੇ ਆਉਣ ਉੱਥੇ ਨਸ਼ਈ ਹੋ ਕੇ ਆਉਣਾ ਹੈ ਜਾਂ ਉੱਥੋਂ ਟੀਕੇ ਲਵਾ ਕੇ ਆਉਣਾ ਹੈ ਜਾਂ ਕਿਸੇ ਦਾ ਅੱਗੇ ਨਸ਼ੇ ਵੰਡਣ ਵਾਲਾ ਬਣ ਕੇ ਆਉਣਾ, ਮਤਲਬ ਪੋਜੀਸ਼ਨ ਤਾਂ ਇਹ ਪ੍ਰੈਕਟੀਕਲੀ ਹੋਈ ਹੋਈ ਹੈ, ਮਤਲਬ ਹਰ ਘਰ ਦੇ ਵਿੱਚ ਇਹ ਦਸ਼ਾ। ਸੋ ਉਹਦੇ 'ਚ ਯੂਥ ਨੇ ਵਿਚਾਰੇ ਨੇ ਕਿੱਥੇ ਜਾਣਾ, ਮਤਲਬ ਇਹ ਤਾਂ ਬਿਲਕੁਲ ਅਸੀਂ ਮੁਲਕ ਨੂੰ ਉਜਾੜਨ ਵਾਲੇ ਪਾਸੇ ਤੁਰੇ ਹੋਏ ਹਾਂ, ਪਰ ਪੋਲੀਟੀਸ਼ੀਅਨਾਂ ਨੂੰ ਬਿਲਕੁਲ ਇਸ ਗੱਲ ਦਾ ਅਹਿਸਾਸ ਨਹੀਂ ਹੈ। ਤੁਸੀਂ ਇਹ ਦੇਖੋ ਕਿਸੇ ਪਾਰਕਿੰਗ ਦਾ, ਕਿਸੇ ਦਾ ਸਾਈਕਲ ਸਟੈਂਡ ਦਾ ਜਾਂ ਛੋਟੇ ਮੋਟੀਆਂ ਚੀਜ਼ਾਂ ਦੇ ਠੇਕੇ ਲੈਣੇ ਹੋਣ, ਤੁਸੀਂ ਦੇਖੋ ਕਿਸ ਟਾਈਪ ਦੇ ਬੰਦੇ ਉੱਥੇ ਆਉਂਦੇ ਨੇ, ਪੁਲਿਸ ਨੇ ਜਦੋਂ ਨਾਕੇ ਲਾਏ ਹੁੰਦੇ ਨੇ ਉਹਨੇ ਵਰਦੀਆਂ ਪਵਾ ਕੇ ਨਾ ਜੈਕਟਾਂ ਜਿਹੀਆਂ ਨਾਲ ਬੰਦੇ ਖੜਾਏ ਹੁੰਦੇ ਨੇ, ਕੌਣ ਨੇ ਕਿੱਥੋਂ ਆਉਂਦੇ ਨੇ ਕੋਈ ਨਹੀਂ ਜਾਣਦਾ, ਪਰ ਸਾਡੇ ਇੱਕ ਕਿਸਮ ਦੇ ਨਾਲ ਅਸੀਂ ਰੀਕਗਨਾਈਜ਼ ਨਹੀਂ ਕਰ ਰਹੇ, ਸਾਡੇ ਕ੍ਰਾਈਮ ਹੈ ਜਿਹੜਾ ਇੱਕ ਵੱਡਾ ਬਿਜ਼ਨਸ ਬਣ ਚੁੱਕਿਆ, ਪਰ ਉਹਦੇ 'ਚ ਅਸੀਂ ਦੇਖ ਚੁੱਕੇ ਹਾਂ ਵੀ ਕਿੰਨੇ ਸਾਰੇ ਸਾਡਾ ਯੂਥ ਸ਼ਾਮਲ ਹੈ ਉਹਦੇ ਵਿੱਚ। ਪਰ ਇੰਟਰਸਟਿੰਗਲੀ ਉਹਦੇ ਵਿੱਚ ਤੁਸੀਂ ਦੇਖੋ ਨਾ ਮੋਹਾਲੀ ਤੇ ਚੰਡੀਗੜ੍ਹ ਲੀਡ ਕਰ ਰਹੇ ਨੇ, ਪਰ ਉਹਦੇ ਉਹਨੂੰ ਪੋਲੀਟੀਸ਼ੀਨਾਂ ਦੀ, ਉਹਨੂੰ ਸਾਡੇ ਅਫਸਰਾਂ ਦੀ ਪੈਟਰੋਨੇਜ ਹੈ, ਮਤਲਬ ਅਜੀਬ ਕਿਸਮ ਦੇ ਅਸੀਂ ਹਾਲਾਤ ਦੇ ਵਿੱਚ ਰਹਿ ਰਹੇ ਹਾਂ ਕਿ ਪਤਾ ਨਹੀਂ ਕਦੋਂ ਜਾਗੂਗੀ ਇਹਨਾਂ ਦੀ ਆਤਮਾ ਕਿ ਭਾਈ ਜਿਹੜੇ ਨਵੇਂ ਬੱਚੇ ਪੈਦਾ ਹੋ ਰਹੇ ਨੇ ਜੇ ਉਹਨਾਂ ਨੂੰ ਅਸੀਂ ਚੱਜ ਦੀ ਅਕਲ ਨਹੀਂ ਦੇਣੀ, ਚੱਜ ਦੀ ਐਜੂਕੇਸ਼ਨ ਨਹੀਂ ਦੇਣੀ, ਇੱਥੇ ਉਹਨਾਂ ਦੀ ਸਿਹਤ ਦਾ ਖਿਆਲ ਨਹੀਂ ਰੱਖਣਾ, ਚੰਗੇ ਇਨਸਾਨ ਨਹੀਂ ਪੈਦਾ ਕਰਨੇ, ਤਾਂ ਕਿਸ ਤਰ੍ਹਾਂ ਦਾ ਸਮਾਜ ਅੱਗੇ ਪੈਦਾ ਹੋ ਸਾਡੇ ਸਾਹਮਣੇ ਆ ਰਿਹਾ। ਜੀ
ਘਰਾਂ 'ਚ ਬਿਲਕੁਲ ਬੜ ਭੱਟੀ ਬੜ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਜਾਂ ਜਿਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਬਣਦੇ ਜਾ ਰਹੇ ਨੇ ਜਾਂ ਜਿਸ ਤਰ੍ਹਾਂ ਇੰਡਸਟਰੀ ਨੂੰ ਨੋਟਿਸ ਜਿਹੜੇ ਜਾਰੀ ਹੋਏ ਨੇ, ਜੇਕਰ ਐਡੇ ਵੱਡੇ ਪੱਧਰ ਦੇ ਉੱਤੇ ਇੰਡਸਟਰੀ ਨੂੰ ਦੇ ਉੱਤੇ ਕਾਰਵਾਈ ਹੁੰਦੀ ਹੈ, ਐਨਜੀਟੀ ਦੀ, ਉਹਨਾਂ ਨੂੰ ਬੰਦ ਕੀਤਾ ਜਾਂਦਾ ਹੈ, ਤਾਂ ਰੁਜ਼ਗਾਰ ਜਿਹੜਾ ਹੈ ਉਹ ਲੋਕਾਂ ਦਾ ਖੋਜਣਾ ਹੈ, ਅਤੇ ਕ੍ਰਾਈਮ ਦਾ ਵਧਣਾ ਲਾਜ਼ਮੀ ਹੈ, ਅਤੇ ਲੋਕਾਂ ਦਾ ਵਿਦੇਸ਼ਾਂ ਦੇ ਵੱਲ ਹੋਣਾ ਲਾਜ਼ਮੀ ਹੈ, ਕਿਉਂਕਿ ਸਾਰੀਆਂ ਚੀਜ਼ਾਂ ਭੱਟੀ ਸਾਹਿਬ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ। ਤਾਂ ਭੱਟੀ ਸਾਹਿਬ, ਬਿਲਕੁਲ ਅਗਲੀ ਖਬਰ ਜਿਹੜੀ ਹੈ ਜੀ, ਅਗਲੀ ਖਬਰ ਇੱਕ ਆਮ ਆਦਮੀ, ਮਾਫ ਕਰਨਾ, ਸ਼੍ਰੋਮਣੀ ਅਕਾਲੀ ਦਲ ਦੇ ਇੱਕ ਲੀਡਰ ਸੀਗੇ ਬੋਨੀ ਸਿੰਘ ਅਜਨਾਲਾ, ਉਹਨਾਂ ਦੇ ਵੱਲੋਂ ਅਲਵਿਦਾ ਜਿਹੜਾ ਹੈ ਅਕਾਲੀ ਦਲ ਨੂੰ ਆਖ ਦਿੱਤਾ ਗਿਆ, ਅਤੇ ਹੁਣ ਚਰਚਾਵਾਂ ਚੱਲ ਰਹੀਆਂ ਨੇ, ਕਹਿੰਦੇ ਕਿ ਹੋ ਸਕਦਾ ਕਿ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਣ, ਕਿਵੇਂ ਦੇਖਦੇ ਹੋ ਇਸ ਗੱਲ ਨੂੰ? ਦੇਖੋ ਗੱਲ ਇਹ ਜੀ, ਅਕਾਲੀ ਦਲ ਦੇ ਵਿੱਚ ਜਿਸ ਦਿਨ ਦੇ ਉਹ ਹਾਰੇ ਨੇ, ਉਹਨਾਂ ਦਾ ਸੰਕਟ ਤਾਂ ਚੱਲ ਹੀ ਰਿਹਾ ਹੈ। ਉਹ ਪਰਿਵਾਰ ਤੋਂ ਅਕਾਲੀ ਦਲ ਬਾਹਰ ਨਹੀਂ ਨਿਕਲ ਪਾ ਰਿਹਾ ਅਸਲ ਦੇ ਵਿੱਚ, ਤੇ ਪਰਿਵਾਰ ਦੇ ਖਿਲਾਫ਼ ਚਾਹੇ ਉਹ ਢੀਂਡਸਾ ਗਰੁੱਪ ਸੀ ਚਾਹੇ ਬ੍ਰਹਮਪੁਰਾ ਸੀ, ਪਹਿਲਾਂ ਸਾਰਿਆਂ ਨੇ ਇੱਕ ਵਾਰ ਬਗਾਵਤ ਕਰਕੇ ਦੇਖ ਲਈ, ਉਹ ਖਿਲਰ ਗਏ। ਉਹਦਾ ਕਾਰਨ ਇਹ ਹੈ ਵੱਡਾ ਕਿ ਅਕਾਲੀ ਦਲ ਟ੍ਰੈਡੀਸ਼ਨਲ ਅਕਾਲੀ ਦਲ ਦਾ ਕਰੈਕਟਰ ਛੱਡ ਕੇ ਇੱਕ ਬਿਜ਼ਨਸਮੈਨਾਂ ਦਾ, ਇੰਡਸਟਰੀਲਿਸਟਾਂ ਦਾ, ਜਾਂ ਕਹਿ ਲਓ ਕਿ ਪੈਸੇ ਧੇਲੇ ਵਾਲਿਆਂ ਦਾ, ਰਸੂਖਦਾਰ ਬੰਦਿਆਂ ਦਾ ਅਕਾਲੀ ਦਲ ਬਣ ਗਿਆ। ਔਰ ਉਹਨਾਂ ਦੇ ਪਰਿਵਾਰਾਂ ਦੇ, ਉਹਨਾਂ ਦੇ ਬੱਚਿਆਂ ਨੂੰ ਹੋਰ ਉਹਨਾਂ ਨੇ ਵਿੱਚ ਸ਼ਾਮਿਲ ਕਰ ਲਿਆ ਉਸ ਤਰੀਕੇ ਨਾਲ। ਬੋਨੀ ਅਜਨਾਲਾ ਦਾ ਹੁਣ ਇਹ ਹੈ ਕਿ ਉੱਥੇ ਮਾਝੇ ਦੇ ਵਿੱਚ ਉਹਨਾਂ ਨੇ ਜਿਹੜਾ ਇੰਚਾਰਜ ਸੀ ਉਹਨੂੰ ਬਦਲ ਦਿੱਤਾ ਹੈ। ਅੱਛਾ, ਮਾਝੇ ਦੇ ਵਿੱਚ ਪਹਿਲਾਂ ਵੀ ਅਕਾਲੀ ਦਲ ਦੇ ਵਿੱਚ ਆਪਾਂ ਨੂੰ ਪਤਾ ਵੀ ਮਜੀਠੀਆ ਸਾਹਿਬ ਬੈਠੇ ਨੇ। ਸੋ ਉਹ ਬੋਨੀ ਦੀ ਮੈਂ ਸੁਣ ਰਿਹਾ ਸੀ ਬਿਆਨ ਉਹਨਾਂ ਦਾ, ਉਹਨੇ ਬੜਾ ਸਖਤ ਬਿਆਨ ਉਹਦੇ ਖਿਲਾਫ਼ ਦਿੱਤਾ ਅਤੇ ਨਾਲ ਕਿਹਾ ਵੀ ਮੇਰੀ ਜ਼ਮੀਰ ਹੈ ਜਿਹੜੀ ਹੁਣ ਜਾਗਦੀ ਹੈ। ਇਹ ਜ਼ਮੀਰ ਉਦੋਂ ਹੀ ਜਾਗਦੀ ਹੈ ਜਦੋਂ ਕਿਸੇ ਪਾਸਿਓਂ ਰਸਤੇ ਬੰਦ ਹੋ ਜਾਂਦੇ ਨੇ, ਅਤੇ ਹੁਣ ਜਾਗੀਆਂ ਜ਼ਮੀਰਾਂ ਵਾਲੇ ਸਾਰੇ ਬੰਦੇ ਨੇ ਜਿਹੜੇ ਬੀਜੇਪੀ 'ਚ ਹੀ ਜਾਣਗੇ ਮੇਰੇ ਖਿਆਲ ਦੇ ਵਿੱਚ, ਕਿਉਂਕਿ ਕਿਉਂਕਿ ਜਿੱਦਾਂ ਦੀ ਜ਼ਮੀਰ ਹੈ ਉੱਥੇ ਹੀ ਪੜ ਸਕਦੀ ਹੈ ਉਹ ਜਾ ਕੇ। ਮਤਲਬ ਇਹ ਹੈਰਾਨੀ ਹੁੰਦੀ ਹੈ ਕਿ ਸਾਡੇ ਪੋਲੀਟੀਸ਼ੀਅਨ ਨੇ ਜਿਹੜੇ, ਬੇਸਿਕਲੀ ਹੋਣਾ ਇਹ ਚਾਹੀਦਾ ਮੇਰੇ ਖਿਆਲ ਦੇ ਵਿੱਚ, ਜਿਵੇਂ ਟੂਰਨਾਮੈਂਟ ਹੁੰਦਾ ਨਾ, ਟੀਮਾਂ ਆਉਂਦੀਆਂ ਨੇ ਕਬੱਡੀ ਦੀਆਂ, 55 ਕਿਲੋ ਵਾਲੀ, ਕਲੱਬ ਵਾਲੀ, 60 ਕਿਲੋ ਵਾਲੀ, 65 ਕਿਲੋ ਵਾਲੀ, ਇਹ ਬੇਸਿਕਲੀ ਇੱਕੋ ਹੀ ਪਾਰਟੀ ਬਣਾ ਦੇਣੀ ਚਾਹੀਦੀ ਹੈ। ਜਿਹੜੇ ਰਸੂਖਦਾਰ ਬੰਦੇ ਨੇ ਉਹਨਾਂ ਦੇ ਬੱਚੇ ਸਾਰਿਆਂ ਦੇ ਬਾਹਰ ਪੜ੍ਹਦੇ ਨੇ, ਚਾਹੇ ਸਾਡਾ CM ਹੈ ਉਹ, ਉਹਨਾਂ ਦਾ ਇੱਥੇ ਕੋਈ ਇੰਟਰਸਟ ਨਹੀਂ। ਇੱਥੇ ਉਹ ਮੈਨੇਜਮੈਂਟ ਕਰ ਰਹੇ ਨੇ ਰਿਸੋਰਸਿਸ ਦੀ, ਉਹ ਰਲ ਮਿਲ ਕੇ ਸਾਰੇ, ਮਤਲਬ ਕੋਈ ਮਾਈਨਿੰਗ ਦੇ ਵਿੱਚ ਲੱਗਿਆ ਹੋਇਆ, ਕੋਈ ਚਿੱਟਾ ਵੇਚਣ 'ਚ ਲੱਗਿਆ ਹੋਇਆ, ਕੋਈ ਮਤਲਬ ਟਰਾਂਸਪੋਰਟ ਮਾਫੀਏ 'ਚ ਹੈ, ਜਿਹੜੇ ਤਾਂ ਉਹ 'ਚ ਫਿੱਟ ਨੇ ਜਾਂ ਜਿਹਨਾਂ ਦੇ ਇੰਟਰਸਟ ਇੱਕ ਪਾਰਟੀ 'ਚ ਫਿੱਟ ਆ ਜਾਂਦੇ ਨੇ, ਹੁਣ ਅਕਾਲੀ ਦਲ ਦੇ ਵਿੱਚ ਬਹੁਤ ਫਿੱਟ ਚੱਲ ਰਹੇ ਸੀ ਪਹਿਲਾਂ, ਜੀ ਪਰ ਕਿਉਂਕਿ ਹੁਣ ਉਹਨਾਂ ਕੋਲ ਪਾਵਰ ਨਹੀਂ ਰਹੀ, ਉਹ ਤੋਂ ਬਿਨਾਂ, ਪਾਵਰ ਤੋਂ ਬਿਨਾਂ ਮਤਲਬ ਕੋਈ ਚੀਜ਼ ਚੱਲ ਨਹੀਂ ਸਕਦੀ ਇੱਥੇ, ਕਿਉਂਕਿ ਪੋਲੀਟਿਕਸ, ਬਿਜ਼ਨਸ ਅਤੇ ਕ੍ਰਾਈਮ ਇਹ ਤਿੰਨੇ ਚੀਜ਼ਾਂ ਇਕੱਠੀਆਂ ਹੋ ਗਈਆਂ ਨੇ ਹੁਣ ਸਾਡੇ ਪੰਜਾਬ ਦੇ ਵਿੱਚ। ਸੋ ਉਹ ਮੇਰਾ ਖਿਆਲ ਹੈ ਉਹਨਾਂ ਨੇ ਛੱਡ ਦਿੱਤਾ, ਔਰ ਬੜੇ ਧੜੱਲੇ ਨਾਲ ਉਹਨਾਂ ਨੇ ਕਿਹਾ ਕਿ ਦੇਖੋ ਜੀ ਇਹ ਸੌਦਾ ਸਾਧ ਨਾਲ ਰਲੇ ਹੋਏ ਸੀ, 300 ਸਲੋਕ ਗੁਰੂ ਗ੍ਰੰਥ ਸਾਹਿਬ ਦੇ, ਉਹ ਸਾਰੀ ਸਿੱਖੀ ਫਿਰ ਯਾਦ ਆ ਜਾਂਦੀ ਹੈ ਸਾਰਿਆਂ ਨੂੰ, ਪਰ ਉਹ ਗੱਲਾਂ ਸੱਚੀਆਂ ਵੀ ਨੇ, ਇਹ ਨਹੀਂ ਕਿ ਉਹ ਗਲਤ ਕਹਿ ਰਹੇ ਨੇ, ਪਰ ਉਦੋਂ ਕਿਉਂ ਚੁੱਪ ਸੀ ਇਹ ਸਮਝ ਨਹੀਂ ਆਉਂਦੀ ਗੱਲ। ਮਤਲਬ ਲੋਕਾਂ ਦੇ ਜਿਹੜੇ ਜਜ਼ਬਾਤੀ ਮਸਲੇ ਨੇ ਉਹਨਾਂ ਦੇ ਉੱਪਰ ਫਿਰ ਉਹ ਛੱਡ ਕੇ, ਕਿਉਂਕਿ ਉਹਨਾਂ ਨੇ ਆਪਣਾ ਸਪੇਸ ਬਣਾਉਣਾ ਹੁੰਦਾ ਅੱਗੇ ਜਾ ਕੇ। ਪਰ ਬੜੀ ਹੋਈ ਦੁੱਖ ਦੀ ਗੱਲ ਹੈ ਇਹ ਕਿ ਕਿਸ ਪੱਧਰ ਦੇ ਉੱਪਰ ਸਾਡੀ ਸਿਆਸਤ ਆ ਗਈ, ਕਿ ਪਾਰਟੀਆਂ ਦੀ ਕੋਈ ਆਈਡੀਆਲੋਜੀ ਨਹੀਂ, ਕੋਈ ਧਰਮ ਨਹੀਂ, ਕੁਛ ਨਹੀਂ, ਸਿਰਫ ਪਾਵਰ, ਸੱਤਾ ਅਤੇ ਆਪਣੇ ਇੰਟਰਸਟ ਨੇ ਜਿਹੜੇ ਉਹਨਾਂ ਨੂੰ ਮੇਨਟੇਨ ਕਰਨ ਦੇ ਲਈ ਸਾਰੇ ਇੱਕ ਦੂਜੇ ਦੇ ਨਾਲ, ਜਿਵੇਂ ਡਰਵੀ ਦੇ ਕੁੱਤੇ ਹੁੰਦੇ ਨੇ ਨਾ, ਇੱਦਾਂ ਲੜ ਰਹੇ ਨੇ ਇੱਕ ਦੂਜੇ ਨਾਲ, ਉਹਦੀ ਪੋਜੀਸ਼ਨ ਬਣੀ ਹੋਈ ਹੈ। ਮਤਲਬ ਉਹਦੇ 'ਚ ਚਲੋ ਵਿਦ ਡਿਊ ਰਿਗਾਰਡ ਟੂ ਐਵਰੀ ਵਨ, ਉਹ ਸਿਸਟਮ ਐਸਾ ਬਣ ਗਿਆ ਕਿ ਉਹਦੇ 'ਚ ਕੋਈ ਵੀ ਮਤਲਬ ਸਵੱਛ ਨਹੀਂ ਹੈ। ਜੀ ਪਰ ਬਿਲਕੁਲ ਭੱਟੀ ਸਾਹਿਬ, ਜਿਸ ਤਰ੍ਹਾਂ ਆਪਾਂ ਦੇਖਿਆ ਕਿ ਜਿਹੜੇ ਵੀ ਕਿਸੇ ਪਾਰਟੀ ਤੋਂ ਜੇ ਕੋਈ ਬਾਗੀ ਹੁੰਦਾ ਜਾਂ ਉਹਨੂੰ ਛੱਡਦਾ, ਤਾਂ ਉਹਨਾਂ ਦੇ ਲਈ ਫਿਰ ਹੁਣ ਭਾਜਪਾ ਹੀ ਅਗਲੀ ਵਾਸ਼ਿੰਗ ਮਸ਼ੀਨ ਰਹਿ ਜਾਂਦੀ ਹੈ, ਜਾਂ ਉਹੀ ਪਾਰਟੀ ਰਹਿ ਜਾਂਦੀ ਹੈ ਕਿ ਭਾਈ ਉਹ ਠੀਕ ਕਰ ਦੂਗੀ, ਅਤੇ ਜਾਂ ਫਿਰ ਉਹਨਾਂ ਦੀ ਸੁਣਵਾਈ, ਤਾਂ ਭਾਵ ਸਿੱਧਮ ਸਿੱਧੀ ਕਾਰਨ ਤਾਂ ਇਹ ਹੈ, ਸੱਤਾ, ਸੱਤਾ ਦੀ ਭੁੱਖ ਜਿਹੜੀ ਜਿਹੜੇ ਲੀਡਰਾਂ ਨੂੰ ਹੁੰਦੀ ਹੈ ਜੀ, ਉਹ ਤਾਂ ਮੇਰੇ ਖਿਆਲ ਦੇ ਵਿੱਚ ਫਿਰ ਸੱਤਾ ਵਾਲੇ ਪਾਸੇ ਨੂੰ ਜਾਂਦੇ ਨੇ, ਕਿਉਂਕਿ ਉੱਧਰ ਜਿਹੜੀ ਕੇਂਦਰ ਉਹਨਾਂ ਕੋਲ ਹੈਗੀ ਆ। ਬਿਲਕੁਲ ਬਿਲਕੁਲ ਜੀ, ਬਿਲਕੁਲ ਠੀਕ ਹੈ। ਭੱਟੀ ਸਾਹਿਬ, ਅਗਲੀ ਖਬਰ ਜਿਹੜੀ ਆ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਨਾਲ ਜੁੜੀ ਹੋਈ ਹੈ, ਅਤੇ ਅੱਜ ਇੱਕ ਕਿਸਾਨ ਮਿਲਣੀ ਜਿਹੜੀ ਆ ਲੁਧਿਆਣਾ ਦੇ ਵਿੱਚ ਉਹ CM ਭਗਵੰਤ ਮਾਨ ਦੀ ਚੱਲ ਰਹੀ ਹੈ, ਉਸ ਨੂੰ ਲੈ ਕੇ ਜਿਹੜਾ ਇਸ਼ਤਿਹਾਰਬਾਜ਼ੀ ਜਿਹੜੀ ਅਖਬਾਰਾਂ ਦੇ ਵਿੱਚ ਇਸ਼ਤਿਹਾਰਬਾਜ਼ੀ ਨੂੰ ਲੈ ਕੇ ਪਹਿਲਾਂ ਵੀ ਜਿਹੜੇ ਮਾਨਕ ਗੋਇਲ ਨੇ ਉਹ ਕੱਢਦੇ ਰਹੇ ਨੇ ਅੰਕੜੇ, ਭਾਈ ਵੀ 1 ਕਰੋੜ ਰੁਪਇਆ ਇਸ਼ਤਿਹਾਰਾਂ 'ਤੇ ਲਾਤਾ, 1 ਕਰੋੜ ਰੁਪਇਆ ਫਲਾਣੇ 'ਤੇ ਲਾਤਾ, ਤਾਂ ਜਿਸ ਤਰ੍ਹਾਂ ਦੇ ਖਰਚੇ ਜੇ ਉੱਤੇ, ਦੂਜੇ ਪਾਸੇ ਜਿਹੜਾ ਪੰਜਾਬ ਦੇ ਖਜ਼ਾਨੇ ਦਾ ਹਾਲ ਆ, ਜਿਵੇਂ ਪਾਵਰਕੌਮ ਦੀ ਗੱਲ ਕਰ ਲਈਏ, 500 ਕਰੋੜ ਰੁਪਇਆ ਕਰਜ਼ਾ ਲੈ ਕੇ ਤਨਖਾਹਾਂ ਜਿਹੜੀਆਂ ਦਿੱਤੀਆਂ ਨੇ, ਅਤੇ ਅੱਜ ਦੇ ਅਖਬਾਰਾਂ ਦੇ ਵਿੱਚ ਵੀ ਸੁਰਖੀਆਂ ਨੇ ਕਿ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਜਿਹੜੀ ਹੈ ਉਹ ਤਨਖਾਹ ਨਹੀਂ ਦਿੱਤੀ ਜਾ ਰਹੀ। ਇੱਕ ਪਾਸੇ ਤਾਂ ਤਨਖਾਹਾਂ ਜਿਹੜੀਆਂ ਨੇ ਮੁਲਾਜ਼ਮਾਂ ਦੀਆਂ, ਸਰਕਾਰੀ ਮੁਲਾਜ਼ਮਾਂ ਦੀਆਂ ਦਿੱਤੀਆਂ ਨਹੀਂ ਜਾ ਰਹੀਆਂ, ਕਰਜ਼ੇ ਲੈਣੇ ਪੈ ਰਹੇ ਨੇ, ਅਤੇ ਦੂਜੇ ਪਾਸੇ ਜਿਹੜੇ ਆ ਅਖਬਾਰਾਂ ਦੇ ਵਿੱਚ ਉਹ ਵੱਡੀ ਜਿਹੜੀ ਹੈ ਉਹ ਇਸ਼ਤਿਹਾਰਬਾਜ਼ੀ ਹੋ ਰਹੀ ਹੈ, ਅਤੇ ਦੂਜੇ
ਕੱਲ ਹੀ ਜਿਹੜੇ ਇੱਕ ਭੱਟੀ ਸਾਹਿਬ ਉਹ ਟੀਚਰ ਜਿਹੜੇ ਸਿੰਘਾਪੁਰ ਗਏ ਸੀਗੇ ਤੇ ਉਹ ਜਿਹੜੇ ਟੀਚਰ ਵਾਪਸ ਆਉਂਦੇ ਨੇ ਤਾਂ ਉਸ ਨੂੰ ਲੈ ਕੇ ਵੀ ਇੱਕ ਮੈਗਾ ਸ਼ੋਅ ਜਿਹੜਾ ਕਹਿ ਲਈਏ ਤਾਂ ਰੱਖਿਆ ਗਿਆ, ਤਾਂ ਉਸਦੇ ਉੱਤੇ ਵੀ ਖਰਚਾ ਤਾਂ ਹੋਇਆ ਹੀ ਹੋਣਾ ਜਾਂ ਭੇਜਣ ਦੇ ਉੱਤੇ ਵੀ ਖਰਚਾ ਤਾਂ ਹੋਇਆ ਹੀ ਹੋਣਾ, ਉਹਦਾ ਕੋਈ ਹੋਰ ਸੋਲਿਊਸ਼ਨ ਸੀ ਉਹ ਵੀ ਕੱਢ ਸਕਦੇ ਸੀ, ਪਰ ਇਸ਼ਤਿਹਾਰਬਾਜ਼ੀ ਜਿਹੜੀ ਜੇ ਕਹਿ ਲਈਏ ਤਾਂ ਮੈਗਾ ਸ਼ੋਅ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਹੁਤ ਕੰਮ ਕਰ ਰਹੇ ਹਾਂ ਜੀ ਅਸੀਂ, ਬਹੁਤ ਆਹ ਕੁਝ ਕਰ ਰਹੇ ਹਾਂ, ਕਿਸਾਨਾਂ ਨੂੰ ਮਿਲ ਰਹੇ ਹਾਂ, ਟੀਚਰ ਬਾਹਰ ਭੇਜ ਰਹੇ ਹਾਂ, ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ? ਇਹ ਤਾਂ ਜੀ ਮੀਡੀਆ ਜੀਵੀ ਸਰਕਾਰ ਬਣ ਗਈ ਹੈ ਇਸ ਦੇ ਵਿੱਚ। ਕਿੰਨੀ ਵਾਰੀ ਪਹਿਲਾਂ ਵੀ ਚਰਚਾ ਹੋ ਚੁੱਕੀ ਹੈ, ਕਿੰਨੀ ਵਾਰੀ ਉਹ ਜਿਹੜੀਆਂ ਮੁਹੱਲਾ ਕਲੀਨਿਕਾਂ ਖੋਲਣੀਆਂ ਸੀ ਉਹਦੇ ਬਾਰੇ ਉਹ ਅਫਸਰ ਨੇ ਕਿੰਨੇ ਇਤਰਾਜ਼ ਕਰਤਾ ਸੀ, ਉਹਦਾ ਕੇਸ ਕਿੰਨਾ ਜ਼ਿਆਦਾ ਰੌਲਾ ਪਿਆ। ਇਹ ਮੇਰਾ ਖਿਆਲ, ਆਪਾਂ ਇੱਕ ਵਾਰ ਪਹਿਲਾਂ ਵੀ ਆਪਾਂ ਡਿਸਕਸ ਵੀ ਕਰਿਆ ਸੀ ਵੀ ਨਾਰਸਿਜ਼ਮ ਹੋ ਗਿਆ, ਇਹ ਕੁਲੈਕਟਿਵ ਨਾਰਸਿਜ਼ਮ ਹੈ ਕਿ ਮਤਲਬ ਆਪਣੀ ਸ਼ਕਲ ਆਪੇ ਦੇਖ ਦੇਖ ਕੇ ਖੁਸ਼ ਹੋਈ ਜਾ ਰਹੇ ਨੇ। ਰੋਮ ਦੇ ਵਿੱਚ ਇੱਕ ਵਾਰੀ ਕਾਲ ਪੈ ਗਿਆ ਸੀ ਤਾਂ ਰੌਲਾ ਪਿਆ, ਉਹ ਰਾਜੇ ਨੂੰ ਉਹਨਾਂ ਨੇ ਕਿਹਾ ਕਿ ਯਾਰ ਲੋਕ ਭੁੱਖੇ ਮਰ ਰਹੇ ਨੇ, ਦੱਸੋ ਕਿਉਂ? ਉਹ ਕਹਿੰਦਾ ਗਲੈਡੀਏਟਰਸ ਨੂੰ ਲਿਆਓ, ਈਵੈਂਟਸ ਕਰੋ, ਇਹਨੂੰ ਐਂਟਰਟੇਨ ਕਰੋ, ਲੋਕਾਂ ਨੂੰ ਉਹਨਾਂ ਦੇ ਮਨ ਦੇ ਉੱਪਰ ਕੰਟਰੋਲ ਕਰਨ ਲਈ, ਉਹਦੀ ਓਪੀਨੀਅਨ ਦੇ ਉੱਪਰ ਕੰਟਰੋਲ ਕਰਨ ਲਈ ਕਰੋੜਾਂ ਰੁਪਈਆ ਰੋਜ਼ਾਨਾ। ਪਰ ਇਹ ਵੈਸੇ ਹਕੀਕਤ ਨਾਲ ਟੁੱਟੇ ਹੋਏ ਨੇ, ਕੋਈ ਮੂਰਖ ਨਹੀਂ ਬਣ ਰਿਹਾ, ਕਿਸੇ ਨੂੰ ਕੋਈ ਭੁਲੇਖਾ ਨਹੀਂ ਪੈ ਰਿਹਾ, ਜਿਹੜਾ ਭੁਲੇਖਾ ਪਾਉਣ ਦੀ ਕੋਸ਼ਿਸ਼ ਨੇ ਖੁਦ ਨੂੰ ਹੀ ਪਾ ਰਹੇ ਨੇ ਭੁਲੇਖਾ। ਤੁਹਾਨੂੰ ਯਾਦ ਹੋਣਾ, ਮੈਂ ਇੱਕ ਦਿਨ ਪਹਿਲਾਂ ਵੀ ਐਗਜ਼ਾਮਪਲ ਦਿੱਤੀ ਸੀਗੀ ਕਿ ਉਹ ਮੁੱਲਾ ਨਸਰੂਦੀਨ ਨਾ ਮਤਲਬ ਸੌਣ ਲੱਗਿਆ ਸੀ ਅਤੇ ਬੱਚਿਆਂ ਨੂੰ ਕਹਿੰਦਾ ਕਹਿੰਦਾ ਜਾਓ ਵੀ ਨਾਲ ਦੇ ਪਿੰਡ 'ਚ ਖਰਬੂਜੇ ਮਿਲਦੇ ਨੇ, ਉਹ ਬੱਚੇ ਭੱਜ ਗਏ ਇੱਕਦਮ, ਉਹਨੂੰ ਲੱਗਿਆ ਕਿ ਬੜੀ ਛੇਤੀ ਭੱਜੇ ਨੇ ਇਹ, ਕਿਤੇ ਖਰਬੂਜੇ ਮਿਲਦੇ ਹੀ ਤਾਂ ਨਹੀਂ, ਉੱਠ ਕੇ ਪਿੱਛੇ ਭੱਜ ਲਿਆ ਉਹਨਾਂ ਦੇ। ਆਪਣਾ ਝੂਠ ਆਪੇ ਹੀ ਘੜ ਕੇ ਉਹਦੇ 'ਤੇ ਪੂਰੇ ਰੌਲਾ ਪਾ ਕੇ ਢੋਲ ਵਜਾ ਕੇ ਬਿਲੀਵ ਕਰਨ ਲੱਗ ਜਾਂਦੇ ਨੇ। ਮਤਲਬ ਇਸ ਦੌਰ ਦੇ ਵਿੱਚ ਸਾਡੀ ਲੀਡਰਸ਼ਿਪ ਹੈ, ਆਮ ਬੰਦੇ ਦੀ ਤਾਂ ਗੱਲ ਛੱਡ ਦਿਓ ਤੁਸੀਂ। ਅੱਛਾ, ਉਹ ਜਿਹੜਾ ਸਿੰਘਾਪੁਰ ਦਾ ਢੋਲ ਕੁੱਟੀ ਜਾ ਰਹੇ ਨੇ ਕਿਸਾਨਾਂ ਦਾ, ਕਿਸਾਨਾਂ ਨੂੰ ਜੇ ਤੁਸੀਂ ਕੁਛ ਮਿਲਣਾ ਹੈ ਤਾਂ ਇਹ ਹਰ ਅਖਬਾਰ ਦੇ ਵਿੱਚ ਫੁੱਲ ਪੇਜ ਦੀ ਐਡਵਰਟਾਈਜ਼ਮੈਂਟ ਕਿਹਦੇ ਲਈ ਦਿੱਤੀ ਜਾ ਰਹੀ ਹੈ? ਵੈਸੇ ਕਿਸਾਨ ਵੀ ਇੱਥੇ ਨੇ, ਤੁਸੀਂ ਵੀ ਇੱਥੇ ਹੀ ਹੋ। ਅੱਛਾ, ਇਹ ਤਾਂ ਸਿਰਫ ਐਡਵਰਟਾਈਜ਼ਮੈਂਟ ਅਖਬਾਰਾਂ ਦੀ ਮਾਨਕ ਗੋਇਲ ਨੇ ਦਿਖਾਈ ਹੈ ਨਾ, ਜਿਹੜੇ ਟੀਵੀ ਚੈਨਲ ਨੇ ਉਹਨਾਂ ਦੇ ਉੱਪਰ ਪੀਲੀ ਪੱਗ ਵਾਲਾ ਭਗਵੰਤ ਮਾਨ ਜੀ ਦੀ ਜਿਹੜੀ ਫੋਟੋ ਹੈ, ਮੇਰਾ ਖਿਆਲ ਹੈ ਵੀ ਸਾਰੇ ਚੈਨਲਾਂ ਦੇ ਉੱਪਰ ਕਿਤੇ ਨਾ ਕਿਤੇ ਉਹ ਟੰਗੀ ਹੁੰਦੀ ਹੈ ਉਸ ਤਰੀਕੇ ਦੇ ਨਾਲ, ਔਰ ਕਈ ਕਈ ਦਿਨ ਰੱਖੀ ਜਾਂਦੀ ਹੈ ਉਹ, ਔਰ ਉਹ ਫ੍ਰੀ 'ਚ ਨਹੀਂ ਰੱਖੀ ਜਾਂਦੀ। ਤੁਸੀਂ ਤਾਂ ਮੀਡੀਆ ਵਾਲੇ ਬੰਦੇ, ਤੁਹਾਨੂੰ ਪਤਾ ਹੈ ਵੀ ਇੱਕ ਮਿੰਟ ਜੀ ਬਿਲਕੁਲ ਸੈਕਿੰਡ ਵੀ ਵਿਕਦਾ ਇਹਦੇ ਵਿੱਚ। ਮਤਲਬ ਇਹ ਇੱਕ ਖਾਸ ਕਿਸਮ ਦਾ ਮੈਨੂੰ ਲੱਗਦਾ ਪਾਗਲਪਣ ਦੀ ਹੱਦ ਤੱਕ ਇਹ ਇਹਨਾਂ ਦਾ ਆਪਣਾ ਪਹੁੰਚ ਗਈ ਹੈ ਬਿਮਾਰੀ। ਪਿਛਲੇ ਦਿਨੀ ਸਰਦਾਰ ਬੀਰ ਦਵਿੰਦਰ ਸਿੰਘ ਨੇ ਉਹਨਾਂ ਨੇ ਵੀ ਇਹ ਲਿਖੀ ਸੀਗੀ ਕਿ ਨਾਰਸਿਜ਼ਮ ਦਾ ਸ਼ਿਕਾਰ ਹੋ ਗਏ ਨੇ। ਖਜ਼ਾਨਾ ਮੰਤਰੀ ਰਹੇ ਨੇ ਉਹ ਪਰਪ੍ਰੀਤ ਸਿੰਘ ਬਾਦਲ, ਜਿਹੜੇ ਹਮੇਸ਼ਾ ਹੀ ਕਹਿੰਦੇ ਰਹੇ ਭਾਈ ਖਜ਼ਾਨਾ ਖਾਲੀ ਆ, ਭਾਵੇਂ ਕੁਛ ਹੋਵੇ ਭਾਵੇਂ ਨਾ ਹੋਵੇ ਖਜ਼ਾਨੇ ਦੇ ਵਿੱਚ, ਪਰ ਹਮੇਸ਼ਾ ਹੀ ਕਹਿੰਦੇ ਸੀ ਖਜ਼ਾਨਾ ਖਾਲੀ ਆ। ਇੱਕ ਨੇ ਹਰਪਾਲ ਚੀਮਾ, ਹਰਪਾਲ ਚੀਮਾ ਜਿਹੜੇ ਨੇ ਉਹ ਕੀ ਕਰਦੇ ਨੇ, ਉਹਨਾਂ ਨੂੰ ਜਦੋਂ ਵੀ ਪੁੱਛਿਆ ਜਾਂਦਾ ਵੀ ਭਾਈ ਤੁਹਾਡੇ 'ਤੇ ਆਹ ਫਲਾਣਾ ਕਰਜ਼ਾ, ਤੁਹਾਡੇ 'ਤੇ ਆਹ ਸਬਸਿਡੀ, ਤੁਸੀਂ ਉਹ ਭਰੀ ਨਹੀਂ, ਆਹ ਫਲਾਣਾ ਨਹੀਂ ਕਰਿਆ, ਤਾਂ ਤੁਸੀਂ ਕਰਜ਼ਾ ਲਿਆ, ਤਾਂ ਉਹ ਕਹਿੰਦੇ ਨਹੀਂ ਕੋਈ ਕਰਜ਼ਾ ਨਹੀਂ ਹੈਗਾ, ਖਜ਼ਾਨਾ ਬਿਲਕੁਲ ਠੀਕ ਹੈ। ਉਹ ਭਾਵੇਂ ਪਤਾ ਨਹੀਂ ਉਹ ਖਜ਼ਾਨਾ ਤਾਂ ਠੀਕ ਹੋ ਜਾਂਦਾ ਵੀ ਇੱਧਰਲੇ ਪਾਸੇ ਇਸ਼ਤਿਹਾਰ ਚੂਰ ਦੇਣੇ ਹੁੰਦੇ ਨੇ ਭਾਈ, ਵੀ ਫਿਰ ਉਦੋਂ ਅਸੀਂ ਕੀ ਜਵਾਬ ਦੇਵਾਂਗੇ ਵੀ ਖਜ਼ਾਨਾ ਤਾਂ ਠੀਕ ਸੀ, ਖਾਲੀ ਸੀ, ਜੇ ਅਸੀਂ ਕਹਿ ਤਾ ਵੀ ਖਾਲੀ ਹੈ ਤਾਂ ਫਿਰ ਇਸ਼ਤਿਹਾਰ ਦੇਣੇ ਔਖੇ ਹੋ ਜਾਣਗੇ। ਅਤੇ ਉੱਧਰ ਮਤਲਬ ਦੋ ਖਜ਼ਾਨਾ ਮੰਤਰੀ ਇਹੋ ਜਿਹੇ ਦੇਖੇ, ਇੱਕ ਤਾਂ ਜਿਹੜਾ ਹੁੰਦਿਆਂ ਹੋਇਆ ਵੀ ਕਹਿ ਰਹੇ ਸੀਗੇ ਵੀ ਨਹੀਂ ਕੁਛ ਨਹੀਂ ਹੈਗਾ ਵਿੱਚ ਖਾਲੀ ਆ, ਅਤੇ ਇੱਕ ਜਿਹੜਾ ਖਾਲੀ ਹੈਗਾ ਕਿਉਂਕਿ ਉਹ ਦਿਖਦਾ ਕਿ ਜਿਹੜੇ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਕਰਜ਼ੇ ਲੈ ਕੇ ਤਨਖਾਹ ਦਿੱਤੀਆਂ ਜਾ ਰਹੀਆਂ ਨੇ, ਪਰ ਉਹ ਕਹਿ ਦਿੰਦੇ ਨੇ ਨਹੀਂ ਬਿਲਕੁਲ ਠੀਕ ਆ, ਸਾਰਾ ਕੁਛ ਠੀਕ ਹੈ, ਖਜ਼ਾਨੇ 'ਚ ਸਾਰਾ ਕੁਛ ਹੈਗਾ, ਅਤੇ ਪਤਾ ਨਹੀਂ ਲੱਗ ਰਿਹਾ ਜੀ ਇਹ ਚੱਲ ਕੀ ਰਿਹਾ। ਪੱਟੀ ਸਾਹਿਬ, ਇਹ ਦੋਨਾਂ ਦੇ ਵਿੱਚ ਗੱਲ ਇੱਕੋ ਹੀ ਸਾਂਝੀ ਹੈ ਕਿ ਉਹ ਇਹ ਸਮਝਦੇ ਨੇ ਕਿ ਲੋਕ ਮੂਰਖ ਨੇ ਅਤੇ ਇਹਨਾਂ ਨੂੰ ਪਰਮਾਨੈਂਟਲੀ ਮੂਰਖ ਬਣਾ ਕੇ ਰੱਖਿਆ ਜਾ ਸਕਦਾ, ਚਾਹੇ ਖਾਲੀ ਖਾਲੀ ਦਾ ਰੌਲਾ ਪਾ ਦਿਓ ਚਾਹੇ ਭਰੇ ਭਰੇ ਦਾ ਰੌਲਾ ਪਾ ਦਿਓ, ਦੋਨੇ ਹੀ ਝੂਠ ਬੋਲਦੇ ਸੀ। ਸੱਚੀ ਗੱਲ ਤਾਂ ਇਹ ਅਸਲ ਦੇ ਵਿੱਚ ਕਿ ਖਜ਼ਾਨਾ ਕਿੱਥੇ ਨੂੰ ਜਾ ਰਿਹਾ, ਖਜ਼ਾਨਾ ਜੇ ਖਾਲੀ ਵੀ ਹੈ ਤਾਂ ਉਹ 'ਚ ਗਲੀਆਂ ਕਿੱਧਰਲੇ ਪਾਸੇ ਨੂੰ ਨੇ? ਬਾਦਲਾਂ ਦੇ ਹੈਲੀਕਾਪਟਰ, ਕੈਪਟਨ ਦੇ ਹੈਲੀਕਾਪਟਰ ਉੱਡਣ ਦੇ ਸਮੇਂ ਕਦੇ ਕੋਈ ਖਾਲੀ ਨਹੀਂ ਹੋਇਆ ਖਜ਼ਾਨਾ, ਇਹਨਾਂ ਦੇ ਹੈਲੀਕਾਪਟਰ ਆ ਰਹੇ ਨੇ, ਕੈਪਟਨ ਆ ਰਹੇ ਨੇ, ਪਾਇਲਟ ਆ ਰਹੇ ਨੇ, ਰੋਜ਼ ਦੀ ਰੋਜ਼ ਮਤਲਬ ਵਹਾਇਆ ਜਾ ਰਿਹਾ ਪਾਣੀ ਦੀ ਤਰ੍ਹਾਂ ਪੈਸਾ ਆਪਣੀ ਮਸ਼ਹੂਰੀ ਦੇ ਲਈ। ਮਤਲਬ ਇਹ ਬੇਸਿਕਲੀ ਲੋਕਾਂ ਨਾਲੋਂ ਟੁੱਟੀਆਂ ਹੋਈਆਂ ਸਰਕਾਰਾਂ ਨੇ, ਲੋਕਾਂ ਨਾਲੋਂ ਟੁੱਟੇ ਹੋਏ ਸਿਆਸਤਦਾਨ ਨੇ, ਮੈਂ ਤਾਂ ਕਹਿੰਦਾ ਆਪਣੇ ਆਪ ਨਾਲੋਂ ਵੀ ਟੁੱਟੇ ਹੋਏ ਨੇ, ਆਪਣੇ ਅੰਦਰ ਝਾਤ ਮਾਰ ਲੈਣ, ਆਪਣੀ ਜ਼ਮੀਰ ਨੂੰ ਹੀ ਪੁੱਛ ਲੈਣ ਕਿ ਦਿਨ 'ਚ ਕਿੰਨਾ ਝੂਠ ਬੋਲਿਆ, ਅੱਜ ਸ਼ਾਮ ਨੂੰ ਪੁੱਛ ਲਿਆ ਗੱਲ ਪਾਠ ਕਰਨ ਲੱਗੇ ਪੈਣ ਲੱਗੇ, ਪਰ ਉਸ ਟਾਈਮ ਇਹ ਪੈਗ ਸ਼ੈਗ ਲਾ ਲੈਂਦੇ ਹੋਣੇ ਨੇ, ਕਿਸੇ ਟਾਈਮ ਜਿਹੜਾ ਵੀ ਟਾਈਮ ਇਹਨਾਂ ਨੂੰ ਲੱਗਦਾ ਇੱਕ ਅੱਧਾ ਮਤਲਬ ਮਿੰਟ ਕੱਢ ਕੇ ਆਪਣੇ ਉਹਨੂੰ ਪੁੱਛ ਲੈਣਗੇ ਕਿੰਨਾ ਕੁ ਹੋਰ ਝੂਠ ਬੋਲਣਾ ਹੈ ਬਈ, ਔਰ ਕਿਹੜਾ ਵਿਸ਼ਵਾਸ ਕਰ ਰਿਹਾ ਇਸ ਝੂਠ ਦੇ ਉੱਪਰ।
ਮਤਲਬ ਇਹ ਤਾਂ ਬਿਲਕੁਲ ਜਿਵੇਂ ਡੁੱਬ ਰਹੀ ਹੁੰਦੀ ਹੈ ਬੇੜੀ, ਕੋਈ ਸੀਰੀਅਸਨੈਸ ਨਹੀਂ ਹੈ। ਜਿਵੇਂ ਉਹ ਟਾਈਟੈਨਿਕ ਜਹਾਜ਼ ਡੁੱਬ ਰਿਹਾ ਸੀ ਨਾ, ਉਹ ਕੁਝ ਪੀਪਣੀਆਂ ਵਜਾਈ ਜਾਂਦੇ ਸੀ ਬਾਜੇ, ਜਿੱਥੇ ਉਹ ਪਹਿਲਾਂ ਫਸਟ ਫਲੋਰ ਡੁੱਬ ਗਿਆ ਉਹ ਉੱਪਰ ਲੈ ਗਏ ਆਪਣੀ ਦੁਨੀਆਂ ਨੂੰ ਵਜਾਉਣ ਲੱਗ ਗਏ, ਫਿਰ ਤੀਜੇ ਦੇ। ਮਤਲਬ ਇਹ ਸਰਕਾਰ ਦਾ ਉਹ ਕੰਮ ਹੋਇਆ ਹੋਇਆ ਹੈ ਕਿ ਆਪਣਾ ਬਾਜਾ ਵਜਾਈ ਜਾਓ, ਡੁੱਬਦਾ ਤਾਂ ਡੁੱਬੀ ਜਾਵੇ, ਇੱਕ ਫਲੋਰ ਡੁੱਬ ਗਿਆ ਅਗਲੇ ਤੇ ਚੜ੍ਹ ਕੇ ਵਜਾਈ ਜਾਓ। ਮਤਲਬ ਹੱਦ ਹੋ ਗਈ ਹੈ। ਮੈਂ ਕਹਿੰਦਾ ਇੰਨਾ, ਇੰਨੀ ਅਚੇਤ, ਇੰਨੀ ਅਨਕੋਨਸ਼ੀਅਸ, ਇੰਨੀ ਅੱਖਾਂ ਕੰਨ ਬੰਦ ਕਰਨ ਵਾਲੀ ਸਰਕਾਰ ਪਹਿਲੀ ਵਾਰੀ ਦੇਖ ਰਹੇ ਹਾਂ ਕਿ ਤੁਸੀਂ ਖਰਚਾ ਜਿਹੜਾ ਕਰ ਰਹੇ ਹੋ ਭਾਈ, ਇਹਦਾ ਕਦੇ ਇੰਪੈਕਟ ਅਸੈਸਮੈਂਟ ਕਰਾ ਲਓ। ਜਿਹੜੀਆਂ ਐਡਸ ਦਿੰਦੇ ਨੇ, ਕਿੰਨੇ ਲੋਕ ਦੇਖਦੇ ਨੇ, ਕਿੰਨੇ ਪੜ੍ਹਦੇ ਨੇ, ਕੀ ਉਹਨਾਂ ਤੇ ਅਸਰ ਹੁੰਦਾ, ਕਦੇ ਕੋਈ ਸਟੱਡੀ ਕਰਾਈ ਹੈ ਇਹਨਾਂ ਨੇ? ਮੈਂ ਇੱਥੇ ਇੱਕ ਯੂਨਿਟ ਸਾਡੇ ਬਣਾਇਆ ਹੋਇਆ ਸੀ ਇੰਪੈਕਟ ਅਸੈਸਮੈਂਟ ਦਾ, ਮੈਂ ਖੁਦ ਉਹਦਾ ਡਾਇਰੈਕਟਰ ਰਿਹਾ। ਕਈ ਵਾਰ ਸਾਨੂੰ ਲੱਗਦਾ ਹੁੰਦਾ ਕਿ ਅਸੀਂ ਬਹੁਤ ਵੱਡਾ ਮਾਰਕਾ ਮਾਰ ਲਿਆ, ਜਦੋਂ ਤੁਸੀਂ ਅਸੈਸ ਕਰਨ ਲੱਗਦੇ ਹੋ ਨਾ, ਉਹਦੀ ਸਟੱਡੀ ਕਰਦੇ ਹੋ ਕਿ ਇਹਦਾ ਇੰਪੈਕਟ ਕਿੰਨਾ ਹੋਇਆ, ਅੱਖਾਂ ਖੁੱਲ ਜਾਂਦੀਆਂ ਨੇ ਕਿ ਇਹ ਤੁਸੀਂ ਪੂਛ ਹੀ ਸਕਦਾ ਸਾਰਾ ਕੁਝ। ਸੋ ਜੀ ਇਹ ਇਹ ਪਤਾ ਨਹੀਂ ਕਿਸੇ, ਮੇਰਾ ਖਿਆਲ ਹੈ ਨਿੰਦਰਾ ਅਵਸਥਾ ਦੇ ਵਿੱਚ ਤੁਰੀ ਫਿਰ ਰਹੀ ਹੈ ਸਰਕਾਰ। ਮਤਲਬ ਬੜੇ ਦੁੱਖ ਦੁੱਖ ਲੱਗਦਾ ਹੈ ਸੋਚ ਕੇ। ਮਤਲਬ ਲੋਕਾਂ ਦਾ ਖੂਨ ਪਸੀਨੇ ਦਾ ਪੈਸਾ ਹੈ, ਨਿਚੋੜ ਕੇ ਅਸੀਂ ਟੈਕਸਾਂ ਰਾਹੀਂ ਕੱਢ ਕੇ ਇਕੱਠਾ ਕਰਦੇ ਹਾਂ, ਕੀ ਉਹ ਇਹੋ ਜਿਹੇ ਕੰਮਾਂ ਤੇ ਲਾਇਆ ਜਾਣਾ ਚਾਹੀਦਾ? ਪਰ ਕਿੰਨਾ ਕੁ ਲਾਇਆ ਜਾਣਾ ਚਾਹੀਦਾ ਉਹ? ਪਿੱਛੇ ਇਹਨਾਂ ਦੀ ਦਿੱਲੀ ਦੀ ਗਵਰਨਮੈਂਟ ਨੂੰ ਉਹਨਾਂ ਨੇ LG ਨੇ ਫਾਈਨ ਕਰਿਆ ਸੀਗਾ ਕਿ ਤੁਸੀਂ ਆਪਣੀ ਮਸ਼ਹੂਰੀ ਦੇ ਲਈ ਪਬਲਿਕ ਦਾ ਪੈਸਾ ਖਰਚ ਰਹੇ ਹੋ। ਇਹ ਬੇਸਿਕਲੀ ਇੰਸਟੀਟਿਊਸ਼ਨਲ ਕਰਪਸ਼ਨ ਹੈ, ਪਰ ਇਹਦੇ ਉੱਪਰ ਮੇਰਾ ਖਿਆਲ ਹੈ ਕਾਨੂੰਨ ਬਣਾ ਕੇ ਕੇਸ ਦਰਜ ਹੋਣੇ ਚਾਹੀਦੇ ਨੇ। ਇਸੇ ਤਰ੍ਹਾਂ ਹੀ ਮਤਲਬ ਉੱਪਰ ਸੈਂਟਰ ਦੇ ਵਿੱਚ ਸਾਰੇ ਪੋਲੀਟੀਸ਼ੀਅਨਸ ਨੂੰ ਪਤਾ ਨਹੀਂ ਕੀ ਬਿਮਾਰੀ ਲੱਗ ਗਈ ਹੈ, ਪਰ ਕਿਸੇ ਦੀ ਕੋਈ ਸ਼ਕਲ ਇੰਨੀ ਸੋਹਣੀ ਨਹੀਂ ਹੈ ਕਿ ਲੋਕ ਉਹਨਾਂ ਨੂੰ ਦੇਖਣ ਖਾਤਰ ਮਰੇ ਫਿਰਦੇ ਨੇ। ਐਸੀ ਕੋਈ ਗੱਲ ਨਹੀਂ ਹੈ, ਆਪੇ ਹੀ ਆਪਣੀ ਸ਼ਕਲ ਦੇ ਉੱਪਰ ਮੋਹਿਤ ਹੋਏ ਫਿਰਦੇ ਨੇ। ਬਿਲਕੁਲ ਬਿਲਕੁਲ ਅਜੀਬ ਭੱਟੀ ਸਾਹਿਬ, ਜਿਹੜਾ ਬੜਾ ਲੋਕਾਂ ਦਾ ਪੈਸਾ, ਜਿਹੜਾ ਮਿਹਨਤ ਦਾ ਪੈਸਾ, ਜਿਹੜਾ ਟੈਕਸਾਂ ਦੇ ਜ਼ਰੀਏ ਜਿਹੜਾ ਵਸੂਲਿਆ ਜਾਂਦਾ, ਉਸਨੂੰ ਪਾਣੀ ਦੇ ਵਾਂਗ ਜਿਹੜਾ ਵਹਾਇਆ ਜਾ ਰਿਹਾ। ਬਿਲਕੁਲ, ਚਾਹੇ ਉਹ ਮੁਫਤ ਬਿਜਲੀ ਹੋਵੇ, ਕਿਉਂਕਿ ਮੁਫਤ ਸਸਤੀ ਦੇਣ ਦੀ ਬਜਾਏ ਮੁਫਤ ਦੇ ਰਹੇ ਹੋ, ਇੱਕ ਤਾਂ ਨਿਕੰਮੇ ਵੈਸੇ ਤੁਸੀਂ ਲੋਕਾਂ ਨੂੰ ਬਣਾ ਰਹੇ ਹੋ, ਅਤੇ ਦੂਜੇ ਪਾਸੇ ਜਿਹੜਾ ਫਿਰ ਇਸ਼ਤਿਹਾਰਾਂ ਦੇ ਉੱਤੇ ਅਜਿਹਾ ਪੈਸਾ, ਅਤੇ ਦੂਜੇ ਪਾਸੇ ਆਪਣੀ ਐਸ਼ੋ ਪ੍ਰਸਤੀ ਦੇ ਉੱਤੇ ਇੰਨਾ ਪੈਸਾ ਜਿਹੜਾ ਡੋਲਣਾ। ਬਿਲਕੁਲ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਨੇ ਹਿਸਾਬ, ਚਾਹੇ ਉਹ ਵੋਟਾਂ ਦੇ ਜ਼ਰੀਏ ਲੈਣ, ਜਾਂ ਫਿਰ ਜਿਸ ਤਰ੍ਹਾਂ LG ਨੇ ਜਿਹੜਾ ਉੱਥੇ ਫਾਈਨ ਕੀਤਾ ਹੈ ਦਿੱਲੀ ਸਰਕਾਰ ਨੂੰ, ਜਾਂ ਉਸ ਤਰ੍ਹਾਂ ਲੈਣ, ਹੋਊਗਾ ਜ਼ਰੂਰ ਜਿਹੜਾ ਪੱਟੀ ਸਾਹਿਬ, ਕਿਉਂਕਿ ਹਰੇਕ ਦਾ ਸਮਾਂ ਜਿਹੜਾ ਜ਼ਰੂਰ ਆਉਂਦਾ। ਤਾਂ ਧੰਨਵਾਦ ਸਾਹਿਬ, ਪੱਟੀ ਸਾਹਿਬ, ਜਿਹੜਾ ਗੱਲਬਾਤ ਕਰਨ ਦੇ ਲਈ ਜੀ। ਸ਼ੁਕਰੀਆ ਜੀ, ਸ਼ੁਕਰੀਆ ਬਹੁਤ ਬਹੁਤ। ਤਾਂ ਇਹ ਸਨ ਪੰਜਾਬ ਦੀ ਸਿਆਸਤ ਨਾਲ ਜੁੜੀਆਂ ਵੱਡੀਆਂ ਅਤੇ ਕੁਝ ਅਹਿਮ ਖਬਰਾਂ, ਜਿਨ੍ਹਾਂ ਦੇ ਉੱਤੇ ਅਸੀਂ ਚਰਚਾ ਕੀਤੀ ਹੈ। ਅਤੇ ਚਰਚਾ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਤੁਸੀਂ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਅਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ ਰੋਜ਼ਾਨਾ ਲੋਕ ਨਾਲ TV ਦੇ ਨਾਲ।